गुड मॉर्निंग एवरीवन, मेरा नाम जतिन बंसल है। आज मैं लाइट चैप्टर दे बेस्ट 200 एमसीक्यू दी सीरीज़ लेके आया। इस दा फर्स्ट पार्ट है जिस दे विच आपां 50 क्वेश्चन डिस्कस करांगे। तो इस दे आपां 4 पार्ट्स दे विच डिवाइड किया है वाली सीरीज़ नू। तो बहुत बेस्ट क्वेश्चन ने। पहला तुसी लाइट चैप्टर दे जे हैंड रिटन नोट्स नहीं पढ़े तो पहला हैंड रिटन नोट्स की स्टडी करो। दे 3 पार्ट्स दे जे डिस्कस किया होया लाइट चैप्टर तुसी अपना चैनल की प्लेलिस्ट विच जाके देख सकते हो। ठीक है, तो ये जिहड़े अपने लाइट चैप्टर है फिजिक्स का चैप्टर हैगा, ये ETT सैकेंड एग्जाम के लिए भी बहुत इंपॉर्टेंट है। रेलवे के एग्जाम हो गया, ग्रुप डी के एग्जाम हो गए, जप कहते पटवारी के एग्जाम, क्योंकि GK का टॉपिक बन जाता है। तो थोड़े हर एक एग्जाम के लिए बहुत इंपॉर्टेंट है। ये भी जेडे अपने MCQ ने हैंड रिटन MCQ ने, बिल्कुल 100% करैक्ट आंसर ने। ठीक है, मैं बहुत ज़्यादा अपना एक्सपीरियंस है वेरीफाई करता हर एक टॉपिक नू, तां जाके कोई थोनू आंसर डिलीवर करता है। मेरा चैलेंज है कोई इस तो बेस्ट MCQ थोनू डिलीवर नहीं कर सकता। ठीक है, तो अज का सैशन आपां स्टार्ट करते हैं। हाँ जी, तो फस्ट MCQ जे तुसी ध्यान नाल देखो, फस्ट MCQ नू कहना इन विच ऑफ द फॉलोइंग मिरर साइज ऑफ द इमेज फॉर्मड इज ऑलवेज इक्वल टू साइज ऑफ ऑबजैक्ट। यू नो वेरी वैल वी जदों बेटा आपां, वह कहना हमेशा हमेशा कहिंदा जिहड़ा ऑबजैक्ट का साइज़ है इमेज दे साइज़ बिल्कुल सेम रहूगा, वह सिर्फ और सिर्फ प्लेन मिरर दे विच ही पॉसिबल है। तो सी दे उत्ते तुसी टिक ला दोगे। ठीक है, तो ये अपने पॉइंट नोट्स दे विच कीता सीगा। जे तुसी नोट्स हैंड रिटन नोट्स हजे नहीं स्टडी किते तो प्लीज़ जाके चैनल की प्लेलिस्ट विच जाके स्टडी करो, तो थोनू ये वाले क्वेश्चन बहुत ईजी लगन लग जाएंगे। ठीक है, हुण नैक्सट क्वेश्चन देखो, सैकेंड क्वेश्चन द स्प्लिटिंग ऑफ वाइट लाइट इनटू इट्स कंपोनेंट कलर्स इज कॉल्ड। तो सिंपल आप यू नो वेरी वैल वाइट कलर का 7 कलर्स दे ब्रेक होना, इसनों आप बोलते हैं डिस्पर्शन बोलते हैं। तो सी ऑप्शन के उत्ते तुसी टिक ला सकते हो। ठीक है, तो बहुत इंपॉर्टेंट क्वेश्चन ने, कला कला क्वेश्चन बेटा बहुत इंपॉर्टेंट है। प्रीवियस ईयर एग्जाम दे विच आए हुए ही क्वेश्चन ने, कोई अजिहा क्वेश्चन नहीं हैगा जिहड़ा प्रीवियस ईयर एग्जाम च ना आया होवे। मैं बहुत ज़्यादा बुक्स नू फॉलो करदा ते ओ सारिया बुक्स, चाहे वह CDS की बुक है, NDA की बुक है, चाहे IAS की बुक हैगी है, चाहे अपने प्रीवियस ईयर रेलवे के पेपर ने, चाहे SSC के पेपर ने, वह सारे एग्जाम जिहड़े हैगे ने उन्होंने जो भी क्वेश्चन आए हुए ने लाइट चैप्टर के, मैं सब का कॉम्बीनेशन थोड़े को लैके आया। ठीक है, थर्ड क्वेश्चन हुण आपां डिस्कस करते हैं। तो जे आपां थर्ड क्वेश्चन की गल करिए, वट काइंड ऑफ मिरर वुड बी बेस्ट सूटेड फॉर यूज इन सोलर कुकर। थोनू मैं एक गल जो मैं हैंड रिटन नोट्स पढ़ाई सी भी देखो, दो मिरर ने मेन, कनकेव मिरर ते कनवैक्स मिरर। मैं कहा से थोनू कनवैक्स मिरर दा मेन ध्यान रखना है, बस वो सिर्फ रीयर व्यू मिरर च, जिहड़े अपने वाहनों दे विच पिछे देखने वाला मिरर आपां यूज करदे आ, उहदे विच कनवैक्स यूज करदा है। बाकी जेकर थोनू कोई गल याद नहीं रहिंदी तां चुप करके अपना कनकेव मिरर दे उत्ते ही टिक ला देना। तां इसदा ऑप्शन की आजूगा, कनकेव मिरर आजूगा, तां ए ऑप्शन दे उत्ते टिक ला सकते हो। ठीक है, देखो सारे नोट्स जे तुसी ध्यान नाल पढ़े हुए ने तां तुसी बहुत आसानी दे नाल आंसर दे सकते हो। तां मेरी एक्सप्लेनेशन भी ध्यान नाल सुनो, बहुत नवे टॉपिक्स भी है। ठीक है, तो यही नहीं है भी नवे क्वेश्चन नहीं है, हैंड नोट्स दे विच कोई पॉइंट्स कवर नहीं किते है, तो ये सीधे आप ऑब्जेक्टिव दे विच कवर कर लांगे। तो फोर्थ क्वेश्चन देखो, आफ्टर आ शावर ऑफ रेन आ रेनबो इज सीन इज। यू नो वेरी वैल वी जदों रेनबो अपनी रेन होंदी है तो उस तो बाद रेनबो बन जाती है, तो कित्थे बनती है? तो यू नो वेरी वैल ओपोजिट ऑफ सन दे उत्ते बनती होंदी है ना, जिधरले पासे सन होंदा है उधरले ओपोजिट डायरेक्शन दे विच रेनबो बनती होंदी है। ठीक है, तो बी ऑप्शन दे उत्ते तुसी टिक ला सकते हो। ठीक है, नैक्सट क्वेश्चन देखो, वाई डज वाटर टैंक अपीयर शैलोअर
ਵੈਨ ਵਿਊਡ ਫਰੋਮ ਟੋਪ। ਤਾਂ ਆਪਣਾ ਫਿਫਥ ਕੁਐਸਚਨ ਹੈ ਵੀ ਜਦੋਂ ਆਪਾਂ ਬੇਟਾ ਕੋਈ ਟੈਂਕ ਨੂੰ ਜਾਂ ਰੀਵਰ ਨੂੰ ਉੱਪਰੋਂ ਦੀ ਦੇਖਦੇ ਹਾਂ ਤਾਂ ਉਹ ਸ਼ੈਲੋ ਨਜ਼ਰ ਆਉਂਦੀ ਹੈ, ਤਾਂ ਸ਼ੈਲੋ ਮਤਲਬ ਡੂੰਘੀ ਹੋਰ ਨਜ਼ਰ ਆਉਂਦੀ ਹੈ, ਤਾਂ ਇਹ ਕਿਸ ਦਾ ਇਫੈਕਟ ਸੀਗਾ? ਇਹ ਵੀ ਆਪਾਂ ਹੈਂਡ ਰਿਟਨ ਨੋਟਸ 'ਚ ਕੀਤਾ ਸੀਗਾ, ਤਾਂ ਇਹ ਕਿਹਦਾ ਇਫੈਕਟ ਹੁੰਦਾ? ਇਹ ਆਪਣਾ ਰੀਫਰੈਕਸ਼ਨ ਦਾ ਇਫੈਕਟ ਹੈਗਾ। ਤਾਂ ਬੀ ਆਪਸ਼ਨ ਦੇ ਉੱਤੇ ਤੁਸੀਂ ਟਿੱਕ ਲਾ ਸਕਦੇ ਹੋ। ਠੀਕ ਹੈ, ਤਾਂ ਨੈਕਸਟ ਕੁਐਸਚਨ ਦੇਖਦੇ ਹਾਂ ਆਪਾਂ ਹੁਣ। ਵਿੱਚ ਫਿਨੋਮੀਨਾ ਸ਼ੋਜ਼ ਦੀ ਪਾਰਟੀਕਲ ਨੇਚਰ ਆਫ ਲਾਈਟ? ਤਾਂ ਲਾਈਟ ਵਿੱਚ ਬੇਟਾ ਦੋ ਤਰ੍ਹਾਂ ਦੇ ਨੇਚਰ ਹੁੰਦੇ ਨੇ, ਇੱਕ ਪਾਰਟੀਕਲ ਨੇਚਰ ਹੈਗਾ, ਇੱਕ ਵੇਵ ਨੇਚਰ ਹੈਗਾ। ਤਾਂ ਪਾਰਟੀਕਲ ਨੇਚਰ ਨੂੰ ਦੱਸਣ ਵਾਲਾ ਸਿਰਫ ਇੱਕੋ ਇੱਕ ਇਫੈਕਟ ਹੈਗਾ, ਦੈਟ ਇਜ਼ ਦਾ ਫੋਟੋ ਇਲੈਕਟ੍ਰਿਕ ਇਫੈਕਟ। ਤਾਂ ਤੁਸੀਂ ਸੀ ਦੇ ਉੱਤੇ ਟਿੱਕ ਲਾ ਸਕਦੇ ਹੋ, ਕਿਉਂਕਿ ਡਿਫਰੈਕਸ਼ਨ ਹੋ ਗਿਆ, ਪੋਲਰਾਈਜੇਸ਼ਨ, ਇੰਟਰਫੇਰੈਂਸ, ਰਿਫਲੈਕਸ਼ਨ, ਰੀਫਰੈਕਸ਼ਨ, ਇਹ ਸਾਰੇ ਵੇਵ ਨੇਚਰ ਆਫ ਲਾਈਟ ਨੂੰ ਦੱਸਦੇ ਨੇ। ਤਾਂ ਪਾਰਟੀਕਲ ਨੇਚਰ ਆਫ ਲਾਈਟ ਨੂੰ ਸਿਰਫ ਇੱਕ ਚੀਜ਼ ਹੀ ਦੱਸਦੀ ਹੈ, ਉਹ ਫੋਟੋ ਇਲੈਕਟ੍ਰਿਕ ਇਫੈਕਟ ਹੈ। ਤਾਂ ਤੁਸੀਂ ਸੀ ਉੱਤੇ ਟਿੱਕ ਲਾ ਸਕਦੇ ਹੋ। ਨੈਕਸਟ ਕੁਐਸਚਨ ਦੇਖੀਏ, ਸੈਵਨਥ ਕੁਐਸਚਨ। ਤਾਂ ਲਾਈਟ ਵੇਵਸ ਆਰ, ਤਾਂ ਲਾਈਟ ਵੇਵਸ ਕੀ ਨੇ? ਦੇਖੋ ਇਹ ਇਲੈਕਟ੍ਰੋ ਇਹ ਜਿਹੜਾ ਲਾਈਟ ਵੇਵਸ ਹੁੰਦੀਆਂ ਨੇ, ਇਹ ਆਪਣੀਆਂ ਇਲੈਕਟ੍ਰੋਮੈਗਨੈਟਿਕ ਵੇਵਸ ਹੁੰਦੀਆਂ ਨੇ। ਮੈਂ ਨੋਟਸ ਵਿੱਚ ਪਹਿਲੇ ਪੁਆਇੰਟ 'ਚ ਲਿਖਵਾਇਆ ਸੀਗਾ ਵੀ ਲਾਈਟ ਵੇਵਸ ਜਿਹੜੀਆਂ ਨੇ ਉਹ ਇੱਕ ਇਲੈਕਟ੍ਰੋਮੈਗਨੈਟਿਕ ਵੇਵਸ ਨੇ। ਤਾਂ ਤੁਸੀਂ ਸੀ ਦੇ ਉੱਤੇ ਟਿੱਕ ਲਾ ਸਕਦੇ ਹੋ। ਠੀਕ ਹੈ, ਹੁਣ ਆਪਾਂ ਨੈਕਸਟ ਅੱਗੇ ਕਰਦੇ ਹਾਂ। ਹਾਂਜੀ, ਇਨ ਆ ਮੈਗਨੀਫਾਈਂਗ ਗਲਾਸ ਲੈਂਜ਼ ਇਜ਼ ਯੂਜ਼ਡ। ਤਾਂ ਤੁਸੀਂ ਦੇਖਿਆ ਹੋਊਗਾ ਜਿਵੇਂ ਆਪਾਂ ਕਹਿੰਦੇ ਪੰਡਿਤ ਜੀ ਕੋਲ ਜਾਂਦੇ ਹਾਂ ਜਾਂ ਜਿਹੜੇ ਹੱਥਾਂ ਦੀਆਂ ਰੇਖਾਵਾਂ ਨੂੰ ਦੇਖਦੇ ਨੇ, ਹੈ ਨਾ, ਤਾਂ ਉਹਨਾਂ ਕੋਲ ਇੱਕ ਨਾ ਗਲਾਸ ਜਿਹਾ ਹੁੰਦਾ ਹੱਥ ਦੇ ਵਿੱਚ। ਤਾਂ ਉਹਨਾਂ ਕੋਲ ਕਿਹੜਾ ਗਲਾਸ ਹੁੰਦਾ ਜਿਹੜਾ ਇੱਕ ਮੈਗਨੀਫਾਈਂਗ ਗਲਾਸ ਜਿਹੜਾ ਯੂਜ਼ ਕਰਦਾ? ਲੈਂਜ਼, ਉਰੇ ਮਿਰਰ ਦੀ ਗੱਲ ਨਹੀਂ ਹੋ ਰਹੀ, ਉਰੇ ਲੈਂਜ਼ ਦੀ ਗੱਲ ਹੋ ਰਹੀ ਹੈ, ਧਿਆਨ ਨਾਲ ਗੱਲ ਰੱਖਿਓ ਬੇਟਾ। ਠੀਕ ਹੈ ਨਾ, ਤਾਂ ਲੈਂਜ਼ ਦੀ ਗੱਲ ਕਰ ਰਿਹਾ, ਉਹ ਇੱਕ ਕਨਵੈਕਸ ਲੈਂਜ਼ ਹੁੰਦਾ। ਤਾਂ ਇਹ ਆਪਸ਼ਨ ਦੇ ਉੱਤੇ ਤੁਸੀਂ ਟਿੱਕ ਲਾ ਦੋਗੇ, ਮੈਗਨੀਫਾਈਂਗ ਗਲਾਸ ਜਿਹੜਾ ਲੈਂਜ਼ ਹੁੰਦਾ ਉਹ ਇੱਕ ਕਨਵੈਕਸ ਲੈਂਜ਼ ਹੁੰਦਾ। ਠੀਕ ਹੈ, ਨੈਕਸਟ ਦੇਖੋ। ਦੀ ਸਾਈਡ ਮਿਰਰ ਆਫ ਵਹੀਕਲਸ ਆਰ ਆਫ ਵਿੱਚ ਟਾਈਪ ਆਫ ਮਿਰਰ? ਤਾਂ ਜਿਹੜੇ ਆ ਤਾਂ ਬਹੁਤ ਫੇਮਸ ਕੁਐਸਚਨ ਹੈ ਬੇਟਾ, ਬਹੁਤ ਤੁਹਾਡੇ ਨਾਲ ਬੈਸਟ ਐਮ ਸੀ ਕਿਊ ਨੇ। ਧਿਆਨ ਨਾਲ ਸਟੱਡੀ ਕਰੋ, ਆਪਣੇ ਕਾਪੀ 'ਤੇ ਨੋਟਸ ਬਣਾਓ ਵੀ ਤਾਂ ਜੋ ਤੁਸੀਂ ਇੱਕ ਬਹੁਤ ਅੱਛੇ ਤਰੀਕੇ ਨਾਲ ਸਟੱਡੀ ਕਰ ਸਕੋ। ਕੁਐਸਚਨਸ ਨੂੰ ਬਾਰ ਬਾਰ ਰੀਡ ਕਰੋ, ਹੈਂਡ ਰਿਟਨ ਨੋਟਸ ਜੇਕਰ ਤੁਹਾਨੇ ਹਾਲੇ ਤੱਕ ਨਹੀਂ ਪੜ੍ਹੇ ਤਾਂ ਚੈਨਲ ਦੀ ਪਲੇਲਿਸਟ ਵਿੱਚ ਜਾ ਕੇ ਆਪਣੇ ਜਰਨਲ ਸਾਇੰਸ ਦੇ ਵਿੱਚ ਤੁਸੀਂ ਇਹ ਵੇਲੇ ਹੈਂਡ ਰਿਟਨ ਨੋਟਸ ਦੀ ਵੀਡੀਓਜ਼ ਦੇਖ ਸਕਦੇ ਹੋ। ਠੀਕ ਹੈ, ਤਾਂ ਸਾਈਡ ਮਿਰਰਸ ਜਿਹੜੇ ਹੁੰਦੇ ਨੇ ਇਹ ਹਮੇਸ਼ਾ ਆਪਣੇ ਕਨਵੈਕਸ ਮਿਰਰ ਹੁੰਦੇ ਨੇ, ਤਾਂ ਇਹ ਆਪਸ਼ਨ ਦੇ ਉੱਤੇ ਤੁਸੀਂ ਟਿੱਕ ਲਾ ਦੋਗੇ। ਠੀਕ ਹੈ, ਨੈਕਸਟ। ਦੀ ਲਾਈਟ ਇਜ਼ ਕੰਪੋਜ਼ਡ ਆਫ ਸਮਾਲ ਪਾਰਟੀਕਲਸ ਕਾਲਡ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਬੇਟਾ ਜਿਹੜੀ ਲਾਈਟ ਹੈ ਅਸਲ ਦੇ ਵਿੱਚ ਉਹ ਨਾ ਬੇਟਾ ਪੈਕਟਸ ਦੀ ਬਣੀ ਹੁੰਦੀ ਹੈ, ਉਹਨੂੰ ਪੈਕਟਸ ਨੂੰ ਆਪਾਂ ਫੋਟੋਨ ਬੋਲਦੇ ਹਾਂ। ਤਾਂ ਇਹ ਆਪਸ਼ਨ ਦੇ ਉੱਤੇ ਤੁਸੀਂ ਟਿੱਕ ਲਾ ਦੋਗੇ ਵੀ ਜਿਹੜੀ ਲਾਈਟ ਬਣੀ ਹੋਈ ਆ ਉਹ ਫੋਟੋਨਸ ਦੀ ਬਣੀ ਹੋਈ, ਤਾਂ ਇਹ ਤਾਂ ਆਪਾਂ ਫੋਟੋ ਕਹਿੰਦੇ ਹਾਂ, ਫੋਟੋਗ੍ਰਾਫ ਕਹਿੰਦੇ ਹਾਂ, ਤਾਂ ਫੋਟੋਨਸ ਦੀ ਬਣੀ ਹੁੰਦੀ ਆ ਲਾਈਟ। ਠੀਕ ਹੈ, ਨੈਕਸਟ। ਤਾਂ ਬਹੁਤ ਹੀ ਫੇਮਸ, ਦੀ ਫਿਨੋਮੀਨਾ ਵਿੱਚ ਕੌਜ਼ ਦੀ ਮਿਰਾਗ, ਤਾਂ ਗਰਮੀਆਂ ਦੇ ਵਿੱਚ ਮਿਰਾਗ ਬਣਦਾ ਹੁੰਦਾ, ਤਾਂ ਇਹ ਕਿਹਦਾ ਫਿਨੋਮੀਨਾ ਹੈਗਾ? ਮੈਂ ਨੋਟਸ 'ਚ ਲਿਖਵਾਇਆ ਸੀਗਾ ਟੋਟਲ ਇੰਟਰਨਲ ਰਿਫਲੈਕਸ਼ਨ ਫਿਨੋਮੀਨਾ ਕਰਕੇ ਹੀ ਮਿਰਾਗ ਹੈਪਨ ਹੁੰਦਾ, ਤਾਂ ਡੀ ਆਪਸ਼ਨ ਦੇ ਉੱਤੇ ਆਪਾਂ ਟਿੱਕ ਲਾ ਦਾਂਗੇ। ਠੀਕ ਹੈ, ਨੈਕਸਟ। ਦੀ ਕਲਰ ਆਫ ਓਸ਼ੀਅਨ ਅਪੀਅਰਸ ਟੂ ਬੀ ਬਲੂ ਬਿਕੋਜ਼ ਦੀ ਸਨਲਾਈਟ ਫੋਲਿੰਗ ਔਨ ਇਟ। ਤਾਂ ਯੂ ਨੋ ਵੈਰੀ ਵੈਲ, ਮੈਂ ਤੁਹਾਨੂੰ ਸਿੰਪਲ ਜਿਹੀ ਲੈਂਗੁਏਜ ਸਮਝਾਇਆ ਸੀਗਾ ਵੀ ਜੇ ਕੋਈ ਕਲਰ ਦਾ ਕੁਐਸਚਨ ਆਉਂਦਾ ਹੁੰਦਾ ਹੈ ਵੀ ਜੇ ਓਸ਼ੀਅਨ ਦਾ ਕਲਰ ਬਲੂ ਨਜ਼ਰ ਆ ਰਿਹਾ ਆਪਾਂ ਨੂੰ, ਇਹ ਸਿਰਫ ਔਰ ਸਿਰਫ ਸਕੈਟਰਡ ਕਰਕੇ ਹੁੰਦਾ, ਲਾਈਟ ਦਾ ਸਕੈਟਰਿੰਗ ਫਿਨੋਮੀਨਾ ਕਰਕੇ ਹੁੰਦਾ। ਤਾਂ ਤੁਸੀਂ ਡੀ ਉੱਤੇ ਟਿੱਕ ਲਾ ਦੋਗੇ। ਠੀਕ ਹੈ ਬੇਟਾ, ਤਾਂ ਨੈਕਸਟ ਦੀ ਗੱਲ ਕਰੀਏ। ਇਨ ਦੀ ਐਬਸੈਂਸ ਆਫ ਅਰਥ ਐਟਮੋਸਫੀਅਰ ਸਕਾਈ ਵੁੱਡ ਅਪੀਅਰ, ਜੇ ਕਹਿੰਦਾ ਆਪਣੇ ਜਿਹੜੇ ਅਰਥ ਦੇ ਉੱਤੇ ਐਟਮੋਸਫੀਅਰ ਹੈਗਾ, ਪੰਜ ਲੇਅਰਾਂ ਨੇ, ਜੇ ਇਹ ਨਾ ਹੁੰਦਾ ਤਾਂ ਅਰਥ ਆਪਾਂ ਨੂੰ ਕਿਵੇਂ ਅਪੀਅਰ ਲੱਗਦੀ? ਤਾਂ ਬੇਟਾ ਅਰਥ ਆਪਾਂ ਨੂੰ ਬਲੈਕ ਅਪੀਅਰ ਹੋਣੀ ਸੀਗੀ। ਤਾਂ ਸੀ ਆਪਸ਼ਨ ਦੇ ਉੱਤੇ ਤੁਸੀਂ ਟਿੱਕ ਲਾ ਦੋਗੇ ਵੀ ਜੇ ਆਪਣਾ ਅਰਥ ਐਟਮੋਸਫੀਅਰ ਨਾ ਹੁੰਦਾ ਤਾਂ ਅਰਥ ਆਪਾਂ ਨੂੰ ਬਲੈਕ ਨਜ਼ਰ ਆਉਂਦੀ। ਠੀਕ ਹੈ, ਅੱਗੇ ਆਪਾਂ ਕਰਦੇ ਹਾਂ, ਨੈਕਸਟ ਦੇਖੋ। ਵਿੱਚ ਮਿਰਰ ਇਜ਼ ਯੂਜ਼ਡ ਬਾਏ ਡਾਕਟਰਸ
ਫੋਰ ਇਗਜ਼ਾਮਿੰਗ ਆਈਜ਼, ਈਅਰ, ਨੋਜ਼, ਥਰੋਟ, ਆਪਣੇ ਟੀਥ ਕਵੇ, ਤਾਂ ਜੇ ਡਾਕਟਰ ਮਿਰਰ ਯੂਜ਼ ਕਰ ਰਿਹਾ ਕੋਈ ਬੇਟਾ, ਤਾਂ ਉਹ ਕਿਹੜਾ ਮਿਰਰ ਹੁੰਦਾ ਹਮੇਸ਼ਾ? ਕਨਕੇਵ ਮਿਰਰ ਹੀ ਇੰਪੋਰਟੈਂਟ ਹੈ, ਤਾਂ ਇਹਦੇ ਉੱਤੇ ਟਿੱਕ ਲਾ ਦੋਗੇ। ਬਸ ਸਿਰਫ ਰੀਅਰ ਵਿਊ ਮਿਰਰ ਦੇ ਲਈ ਕਨਵੈਕਸ 'ਤੇ ਟਿੱਕ ਲਾਉਣਾ, ਬਾਕੀ ਮੋਸਟ ਆਫ ਕੇਸ ਦੇ ਵਿੱਚ ਕਨਕੇਵ ਮਿਰਰ ਆਊਗਾ। ਡਾਕਟਰ ਆਪਣੇ ਕੋਲ ਜਿਹੜਾ ਮਿਰਰ ਯੂਜ਼ ਕਰਦਾ ਕਨਕੇਵ ਮਿਰਰ ਹੁੰਦਾ, ਠੀਕ ਹੈ। ਨੈਕਸਟ 15th ਕੁਐਸਚਨ ਦੇਖੋ। ਵੈਨ ਲਾਈਟ ਪਾਸਿਸ ਫਰੋਮ ਵਨ ਮੀਡੀਅਮ ਟੂ ਅਨਦਰ, ਦਿਸ ਫਿਨੋਮਿਨਾ ਆਫ ਚੇਂਜ ਆਫ ਇਟਸ ਡਾਇਰੈਕਸ਼ਨ ਇਜ਼ ਕਾਲਡ। ਡੈਫੀਨੇਸ਼ਨ ਹੈ ਬੇਟਾ ਇੱਕ, ਜਦੋਂ ਲਾਈਟ ਇੱਕ ਮੀਡੀਅਮ ਤੋਂ ਚੱਲ ਕੇ ਦੂਜੇ ਮੀਡੀਅਮ ਦੇ ਵਿੱਚ ਐਂਟਰ ਕਰਦੀ ਹੈ, ਤਾਂ ਇਸ ਨੂੰ ਆਪਾਂ ਰੀਫਰੈਕਸ਼ਨ ਆਫ ਲਾਈਟ ਕਹਿੰਦੇ ਹਾਂ। ਤਾਂ ਬੀ ਆਪਸ਼ਨ ਦੇ ਉੱਤੇ ਤੁਸੀਂ ਟਿੱਕ ਲਾ ਦੋਗੇ, ਠੀਕ ਹੈ। ਤਾਂ ਬੀ ਆਪਸ਼ਨ 'ਤੇ ਟਿੱਕ ਲਾ ਦੋਗੇ। ਦੇਖੋ, ਲਾਈਟ ਇੱਕ ਮੀਡੀਅਮ ਤੋਂ ਵਾਪਸ ਉਸੇ ਮੀਡੀਅਮ 'ਤੇ ਆ ਗਈ ਤਾਂ ਰਿਫਲੈਕਸ਼ਨ ਹੁੰਦਾ। ਲਾਈਟ ਇੱਕ ਮੀਡੀਅਮ ਤੋਂ ਚੱਲ ਕੇ ਦੂਜੇ ਮੀਡੀਅਮ ਦੇ ਵਿੱਚ ਐਂਟਰ ਕਰ ਗਈ ਤਾਂ ਇਹਨੂੰ ਕੀ ਬੋਲਦੇ ਆਪਾਂ? ਰੀਫਰੈਕਸ਼ਨ ਬੋਲਦੇ ਹਾਂ, ਠੀਕ ਹੈ ਬੇਟਾ। ਨੈਕਸਟ 16th ਦੇਖੋ। ਵਿਚ ਵਨ ਆਫ ਦੀ ਫੋਲਿੰਗ ਪ੍ਰੋਸੈਸ ਇਜ਼ ਰਿਸਪੋਂਸੀਬਲ ਫੋਰ ਗਲਿਟਰਿੰਗ ਆਫ ਏਅਰ ਬਬਲ ਰੇਜ਼ਿੰਗ ਥਰੂ ਵਾਟਰ? ਤਾਂ ਯੂ ਨੋ ਵੈਰੀ ਵੈਲ ਵੀ ਨਾ, ਜਦੋਂ ਵਾਟਰ ਦੇ ਉੱਪਰ ਏਅਰ ਬਬਲ ਜੇ ਉੱਡਦੇ ਨੇ, ਹੈ ਨਾ, ਉਹ ਆਪਾਂ ਨੂੰ ਨਾ ਚਮਕਦੇ ਹੋਏ ਜੇ ਨਜ਼ਰ ਆਉਂਦੇ ਨੇ। ਕਹਿੰਦਾ ਇਹ ਇਸਦਾ ਰੀਜ਼ਨ ਕੀ ਹੈਗਾ, ਚਮਕਦੇ ਹੋਏ ਨਜ਼ਰ ਕਿਉਂ ਆਉਂਦੇ ਨੇ ਆਪਾਂ ਨੂੰ? ਇਸਦਾ ਰੀਜ਼ਨ ਟੋਟਲ ਇੰਟਰਨਲ ਰਿਫਲੈਕਸ਼ਨ ਹੁੰਦਾ। ਇਸਦਾ ਰੀਜ਼ਨ ਕੀ ਹੁੰਦਾ ਬੇਟਾ? ਟੋਟਲ ਇੰਟਰਨਲ ਰਿਫਲੈਕਸ਼ਨ। ਤਾਂ ਸੀ ਦੇ ਉੱਤੇ ਤੁਸੀਂ ਟਿੱਕ ਲਾ ਦੋਗੇ, ਠੀਕ ਹੈ। ਤਾਂ ਨੈਕਸਟ ਹੈਗਾ, ਨੈਕਸਟ ਕੁਐਸਚਨ ਦੇਖਦੇ ਹਾਂ ਆਪਾਂ। ਤਾਂ ਵਿਚ ਆਫ ਦੀਜ਼ ਟਰੈਵਲ ਇਨ ਗਲਾਸ ਵਿਦ ਮਿਨੀਮਮ ਵਿਲੋਸਟੀ? ਤਾਂ ਗਲਾਸ ਦੇ ਵਿੱਚ ਸਭ ਤੋਂ ਘੱਟ ਵਿਲੋਸਟੀ 'ਤੇ ਜੇ ਕੋਈ ਚੱਲ ਰਿਹਾ ਬੇਟਾ, ਤਾਂ ਉਹ ਵਾਇਲਟ ਲਾਈਟ ਚੱਲਦੀ ਹੈ, ਤਾਂ ਵਾਇਲਟ ਦੇ ਉੱਤੇ ਤੁਸੀਂ ਟਿੱਕ ਲਾ ਦੋਗੇ, ਠੀਕ ਹੈ। ਵਿਚ ਆਫ ਦੀਜ਼ ਟਰੈਵਲ ਇਨ ਗਲਾਸ ਵਿਦ ਮਿਨੀਮਮ ਵਿਲੋਸਟੀ? ਵਾਇਲਟ, ਮੈਕਸੀਮਮ ਵਿਲੋਸਟੀ ਕਵੇ ਤਾਂ ਰੈੱਡ ਲਾਈਟ ਆ ਜੂਗੀ, ਠੀਕ ਹੈ। ਨੈਕਸਟ ਕੁਐਸਚਨ, 18th ਕੁਐਸਚਨ ਦੇਖੋ। ਵਿਚ ਆਫ ਦੀ ਫੋਲਿੰਗ ਕਲਰ ਆਫ ਲਾਈਟ ਡੈਵੀਏਟ ਲੀਸਟ ਥਰੂ ਦੀ ਪ੍ਰਿਜ਼ਮ? ਦੇਖੋ ਬੇਟਾ, ਹੈਂਡ ਰਿਟਨ ਨੋਟਸ ਦੇ ਵਿੱਚ ਜਦੋਂ ਆਪਾਂ ਨੇ ਪ੍ਰਿਜ਼ਮ ਬਣਾਈ ਸੀਗੀ ਬੇਟਾ, ਤਾਂ ਵਾਈਟ ਲਾਈਟ ਆ ਕੇ ਐਵੇਂ 7 ਰੰਗਾਂ ਦੇ ਵਿੱਚ ਬ੍ਰੇਕ ਹੋ ਗਈ ਸੀਗੀ, ਠੀਕ ਹੈ ਨਾ। ਆਪਾਂ ਨੇ ਦੇਖਿਆ ਸੀ ਉੱਪਰਲੇ ਪਾਸੇ ਆਪਾਂ ਨੇ ਲਾਲ ਰੈੱਡ ਲਿਖਿਆ ਸੀਗਾ, ਅਤੇ ਨਿਚਲੇ ਪਾਸੇ ਵਾਇਲਟ। ਤਾਂ ਸਭ ਤੋਂ ਘੱਟ ਜਿਹੜੀ ਡੈਵੀਏਟ ਹੋਈ ਹੈ ਕਿਹੜੀ ਹੋਈ ਹੈ? ਰੈੱਡ ਹੋਈ ਹੈ। ਤਾਂ ਲੀਸਟ ਡੈਵੀਏਟ ਕੇ ਹੈ ਆਪਾਂ ਨੂੰ, ਤਾਂ ਰੈੱਡ ਉੱਤੇ ਟਿੱਕ ਲਾ ਦਾਂਗੇ। ਤਾਂ ਡੀ ਆਪਸ਼ਨ ਦੇ ਉੱਤੇ ਤੁਸੀਂ ਟਿੱਕ ਲਾ ਸਕਦੇ ਹੋ, ਠੀਕ ਹੈ। ਤਾਂ ਡੀ ਦੇ ਉੱਤੇ ਟਿੱਕ ਲਾ ਦੋਗੇ। ਨੈਕਸਟ, ਅ ਲਾਈਟ ਵੇਵ ਇਜ਼ ਇੰਸੀਡੈਂਟ ਓਵਰ ਅ ਪਲੇਨ ਸਰਫੇਸ ਵਿਦ ਵਿਲੋਸਟੀ ਐਕਸ, ਆਫਟਰ ਰਿਫਲੈਕਸ਼ਨ ਦੀ ਵਿਲੋਸਟੀ ਬਿਕਮਸ। ਯੂ ਨੋ ਵੈਰੀ ਵੈਲ ਵੀ ਨਾ, ਆਪਾਂ ਨੇ ਇਹ ਨੋਟਸ 'ਚ ਕੀਤਾ ਸੀਗਾ ਵੀ ਰਿਫਲੈਕਸ਼ਨ ਦੇ ਵਿੱਚ ਜਿਹੜੀ ਇੰਸੀਡੈਂਟ ਦੀ ਸਪੀਡ ਹੋਊਗੀ ਉਹੀ ਆਪਣੀ ਰਿਫਲੈਕਟਿਡ ਵੇਵ ਦੀ ਸਪੀਡ ਹੋਏਗੀ, ਠੀਕ ਹੈ। ਤਾਂ ਆਪਸ਼ਨ ਆਪਣਾ ਬੀ ਦੇ ਉੱਤੇ ਤੁਸੀਂ ਟਿੱਕ ਲਾ ਦੋਗੇ, ਠੀਕ ਹੈ ਬੇਟਾ। ਤਾਂ 20th ਕੁਐਸਚਨ ਦੇਖਦੇ ਹਾਂ ਆਪਾਂ। ਐਨ ਓਬਜੈਕਟ ਵਿੱਚ ਐਬਜ਼ੋਰਬ ਆਲ ਕਲਰਸ ਐਂਡ ਰਿਫਲੈਕਟ ਨਨ ਕਲਰ? ਬੇਟਾ ਇੱਕ ਗੱਲ ਧਿਆਨ ਨਾਲ ਸੁਣੋ, ਕੋਈ ਓਬਜੈਕਟ ਹੈ ਅਜਿਹਾ ਵੀ ਜਿਹੜਾ ਸਾਰੇ ਕਲਰ ਨੂੰ ਆਪਣੇ ਵਿੱਚ ਐਬਜ਼ੋਰਬ ਹੀ ਕਰ ਗਿਆ, ਉਹਨੇ ਕੋਈ ਕਲਰ ਸ਼ੋ ਹੀ ਨਹੀਂ ਕੀਤਾ ਹੈਗਾ, ਤਾਂ ਕੀ ਨਜ਼ਰ ਆਊਗਾ ਆਪਾਂ ਨੂੰ? ਬਲੈਕ ਹੀ ਨਜ਼ਰ ਆਊਗਾ ਨਾ। ਤਾਂ ਬਲੈਕ ਦੇ ਉੱਤੇ ਤੁਸੀਂ ਟਿੱਕ ਲਾ ਸਕਦੇ ਹੋ, ਠੀਕ ਹੈ ਡੀਅਰ। ਤਾਂ ਅੱਜ ਦੇ ਲਈ ਬੇਟਾ ਅੱਜ 20 ਕੁਐਸਚਨ ਹੀ ਡਿਸਕਸ ਕਰਾਂਗੇ, ਸੋਰੀ ਫੋਰ ਇਨਕਨਵੀਨੀਅੰਸ, ਕਿਉਂਕਿ ਬੇਟਾ ਮੋਬਾਈਲ ਚਾਰਜ ਇੰਨਾ ਨਹੀਂ ਹੈਗਾ, ਸਿਰਫ 2% ਰਹਿ ਗਿਆ, ਤਾਂ ਮੋਬਾਈਲ ਕਦੇ ਵੀ ਬੰਦ ਹੋ ਜੂਗਾ, ਤਾਂ ਆਪਣੀ ਵੀਡੀਓ ਵਿੱਚ ਵਿਚਾਲੇ ਹੀ ਰਹਿ ਜੂਗੀ। ਦੈਟਸ ਵਾਈ ਬੇਟਾ ਮੈਂ ਇਹ ਵੀਡੀਓ ਹੁਣੇ ਹੀ ਸਟੋਪ ਕਰ ਰਿਹਾ। ਤਾਂ ਅੱਗੇ ਆਪਾਂ ਅੱਜ ਹੀ, ਮੈਂ ਸੈਕਿੰਡ ਪਾਰਟ ਵੀ ਲੈ ਕੇ ਆਊਂਗਾ ਵੀ ਨੈਕਸਟ, ਮੈਂ ਕੰਟੀਨਿਊ ਜਲਦੀ ਹੀ ਕਰਦਾ, ਮੋਬਾਈਲ ਨੂੰ ਪਹਿਲਾਂ ਚਾਰਜ ਲਾ ਦਾ। ਤਾਂ ਫਿਲਹਾਲ ਦੇ ਲਈ 20 ਕੁਐਸਚਨ ਤੁਸੀਂ ਰੀਡ ਕਰੋ, ਅਤੇ ਜਿਹਦੇ ਨਾਲ ਆਪਾਂ ਆਪਣੀ ਸਟੱਡੀ ਅੱਛੀ ਕਰ ਸਕਦੇ ਹਾਂ, ਠੀਕ ਹੈ। ਤਾਂ ਓਕੇ, ਥੈਂਕ ਯੂ ਐਵਰੀਵਨ। ਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਥੈਂਕ ਯੂ ਐਵਰੀਵਨ।